ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਚੈਨਲ ਪੰਜਾਬੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਅਤੇ ਅੱਜ ਮੈਂ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਮੌਜੂਦ ਹਾਂ ਕਿ ਮੈਨੂੰ ਲੱਗਦਾ ਕਿ ਮੈਂ ਉਹਨਾਂ ਦਾ ਇੰਟਰਵਿਊ ਲੈਣ ਲਈ ਇੰਨੀ ਐਕਸਪੀਰੀਅੰਸ ਨਹੀਂ ਹਾਂ। ਮੇਰੀ ਦਿਲੋਂ ਤਮੰਨਾ ਸੀ ਕਿ ਮੈਂ ਇੱਕ ਦਿਨ ਉਹਨਾਂ ਦਾ ਇੰਟਰਵਿਊ ਲਵਾਂ, ਸਾਡੇ ਚੈਨਲ ਦੀ ਉਮੀਦ ਸੀਗੀ ਅਤੇ ਸਾਡੇ ਦਰਸ਼ਕਾਂ ਦੀ ਦਿਲੋਂ ਤਮੰਨਾ ਸੀਗੀ ਅਤੇ ਅੱਜ ਸਾਡੇ ਨਾਲ ਮੌਜੂਦ ਹਨ ਮਾਨਾ ਦੇ ਮਾਨ ਬੱਬੂ ਮਾਨ। ਸਤਿ ਸ਼੍ਰੀ ਅਕਾਲ ਮਾਨ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿਵੇਂ ਹੋ? ਉਦਾਂ ਹੀ ਹਾਂ। ਮਤਲਬ ਵਧੀਆ ਹੋ ਜਿੱਦਾਂ ਤੁਸੀਂ ਰਹਿੰਦੇ ਹੋ। ਸਦਾ ਦੀਵਾਲੀ ਸਾਹ ਦੀ ਅੱਠੇ ਪਹਿਰ ਬਸੰਤ। ਹਾਂਜੀ, ਤੇ ਪਹਿਲਾ ਸਵਾਲ ਤਾਂ ਮੈਂ ਤੁਹਾਨੂੰ ਇਹੀ ਪੁੱਛਾਂਗੀ ਕਿ ਤੁਸੀਂ ਇਹਨੇ ਫਿੱਟ ਹੋ ਜੀ? ਸਾਡੇ ਅੱਜ ਕੱਲ ਦੇ ਜੋ ਆਪਣੇ ਆਪ ਨੂੰ ਸਟਾਰਸ ਕਹਿੰਦੇ ਨੇ, ਦੋ ਦੋ ਆਨਸਰ ਹੈ। ਜੇ ਪਿੰਡਾਂ ਦੇ ਹਿਸਾਬ ਨਾਲ ਪੁੱਛੋਗੇ ਤਾਂ ਪਹਿਲਾ ਆਨਸਰ ਇਹ ਹੋਊਗਾ ਵੀ ਨਜ਼ਰ ਨਾ ਲਾ ਦੀ ਕੁੜੇ ਜੀ। ਬਾਕੀ ਜਿਹੜਾ ਪੇਸ਼ਾ ਹੈ ਇਹ ਫਿੱਟ ਜ਼ਰੂਰੀ ਹੈ। ਜਦੋਂ ਆਪਾਂ ਗੱਲਾਂ ਕਰਦੇ ਹਾਂ, ਕੋਈ ਸੁਝਾਅ ਦਿੰਦੇ ਹਾਂ ਤਾਂ ਉਹਦੇ ਲਈ ਪਹਿਲਾਂ ਤੁਹਾਨੂੰ ਉੱਦਾਂ ਦਾ ਬਣਨਾ ਪਊਗਾ। ਔਰ ਇਹ ਫਿੱਟ ਫੁੱਟ ਵਾਲਾ ਜਿਹੜਾ ਪਹਿਲਾਂ ਤੋਂ ਸ਼ੌਕ ਹੈ, ਮੈਂ ਪਹਿਲਾਂ ਤੋਂ ਸਪੋਰਟਸ ਦਾ ਸ਼ੌਕੀਨ ਹਾਂ। ਅਤੇ ਦੂਜਾ ਸਵਾਲ ਮੈਂ ਤੁਹਾਨੂੰ ਇਹ ਪੁੱਛਾਂਗੀ ਕਿ ਅੱਜ ਕੱਲ੍ਹ ਦੇ ਜੋ ਆਪਣੇ ਆਪ ਨੂੰ ਸਟਾਰਸ ਕਹਿੰਦੇ ਨੇ ਉਹ ਹੈ ਨੇ ਯੂਟਿਊਬ ਦੇ ਸਿਰੇ 'ਤੇ, ਠੀਕ ਹੈ? ਤੁਹਾਡੇ ਟਾਈਮ ਹੁੰਦਾ ਸੀ ਕਿ ਟਾਈਮ ਜਿਹੜਾ ਹੁੰਦਾ ਉਹ ਕ੍ਰੀਏਟਿਵ ਦਾ ਹੁੰਦਾ ਜਦ ਤੱਕ ਉਹ ਕੰਮ ਕਰਦਾ। ਹਾਂਜੀ, ਜਿਹੜਾ ਟਾਈਮ ਆਉਣਾ ਅਤੇ ਜਾਣਾ ਹੁੰਦਾ ਉਹ ਨਲਕੇ ਦਾ ਹੁੰਦਾ, ਨਲਕਾ ਮੀਨਸ ਗਾਉਣ ਵਾਲਾ, ਕਿਉਂਕਿ ਉਹਦੇ ਕੋਲ ਸ਼ਬਦ ਜਦ ਤੱਕ ਉਹ ਥਰੋ ਕਰਦਾ। ਤੋ ਇਸ ਕਰਕੇ ਕ੍ਰੀਏਟਿਵ ਆਦਮੀ ਸਦਾ ਹੀ ਕ੍ਰੀਏਟਿਵਿਟੀ 'ਚ ਰਹਿੰਦਾ। ਇੱਕ ਪੇਂਟਰ ਜਿਹੜਾ ਹੁੰਦਾ, ਜਿੱਦਾਂ ਹੁਸੈਨ ਸਾਹਿਬ ਸੀ, ਉਹ 80 ਸਾਲ ਦੀ ਉਮਰ 'ਚ ਵੀ ਪੇਂਟਿੰਗ ਕਰਦੇ ਸੀ। ਜਿਹੜੀ ਬੁੱਧੀ ਉਹ ਸ਼ਾਰਪ ਹੁੰਦੀ ਹੈ, ਸਰੀਰ ਬੁੱਢਾ ਹੋ ਸਕਦਾ, ਬੁੱਧੀ ਸ਼ਾਰਪ ਹੁੰਦੀ ਹੈ। ਇਸ ਕਰਕੇ 10 ਸਾਲ ਤੋਂ ਬਾਅਦ ਜਿਹੜਾ ਅਗਲੇ 20 ਸਾਲ ਬੰਦਾ ਲਿਖੂਗਾ ਤਾਂ ਉਹ ਬੈਟਰ ਲਿਖੂਗਾ, ਹੋਰ ਤਜ਼ਰਬਾ ਹੋ ਜਾਂਦਾ। ਇਸ ਕਰਕੇ ਜਿਹੜਾ ਕ੍ਰੀਏਟਿਵ ਆਦਮੀ ਉਹਦਾ ਟਾਈਮ ਹੀ ਹੁੰਦਾ। ਹਜੇ ਵੀ ਤੁਹਾਡੀ ਓਨੀ ਹੀ ਰਿਸਪੈਕਟ ਹੈ ਜਿੱਦਾਂ ਪਹਿਲਾਂ ਹੁੰਦੀ ਸੀ? ਆਹ ਗੱਡੀ ਜਾਂਦੀ ਹੈਗੀ ਨਾ, ਪਿੱਛੇ ਬੱਬੂ ਮਾਨ ਲਿਖਿਆ ਹੁੰਦਾ ਕਿ ਇੱਦਾਂ ਤੁਹਾਡੇ ਫੈਨਸ ਨੇ, ਬਾਹਰ ਵੇਖ ਲਓ ਐਂ ਲਾਈਨਾਂ ਲੱਗੀਆਂ, ਅੱਜ ਤੱਕ ਨਹੀਂ ਲੱਗੀਆਂ, ਮੈਂ ਤੁਹਾਨੂੰ ਦੱਸਦੀ ਪਈ ਹਾਂ, ਅਤੇ ਤੁਹਾਡੇ ਲਈ ਇੰਨੀਆਂ ਲਾਈਨਾਂ ਲੱਗੀਆਂ ਹੋਈਆਂ। ਦੋ ਪ੍ਰੋਬਲਮ ਹੈ, ਜੇ ਹੁਣ ਅੱਜ ਤੂੰ ਮੇਰੀ ਇੰਟਰਵਿਊ ਕੁੜੇ ਕਰ ਰਹੀ ਹੈ, ਰੱਬ ਨਾ ਕਰੇ ਕੱਲ੍ਹ ਕੋਈ ਹੋਰ ਗਾਉਣ ਲੱਗ ਪਿਆ, ਕਹਿੰਦਾ ਦੇਖੋ ਜੀ ਕਿੰਨੀਆਂ ਲਾਈਨਾਂ ਲੱਗੀਆਂ, ਇਹ ਵੀ ਹੋ ਜਾਂਦਾ ਕਿਤੇ ਕਿਤੇ। ਨਹੀਂ ਨਹੀਂ, ਤਾਂ ਜੇ ਉਹਨੇ ਤੁਹਾਡੇ ਚੈਨਲ ਨੂੰ ਪੈਸੇ ਦਿੱਤੇ 100, 200, 500, ਫਿਰ ਅਸੀਂ ਸੱਚ ਕਹਿੰਦੇ ਹਾਂ। ਹਰ ਚੀਜ਼ ਕਈ ਵਾਰੀ ਸਮਝਾਉਣੀ ਪੈਂਦੀ ਹੈ, ਹਰ ਚੀਜ਼ ਦੀ ਵਿਧੀ ਹੈ। ਜਦੋਂ ਦੰਗੇ ਹੁੰਦੇ ਆ ਨਾ, ਇੱਕੋ ਬੰਦਾ ਸਪੀਚ ਕਰਦਾ, 200 ਪਿੱਛੇ ਲੱਗ ਕੇ ਤੋੜਦਾ, ਉਦੋਂ ਬਾਅਦ ਫਿਰ ਅੱਗਾਂ ਲੱਗਦੀਆਂ, ਇੱਕੋ ਬੰਦੇ ਦਾ ਬ੍ਰੇਨ ਹੁੰਦਾ। ਸੋ ਇਸ ਕਰਕੇ ਜਿਹੜੀ ਭੀੜ ਹੁੰਦੀ ਹੈ ਨਾ, ਕੁਛ ਲੋਕ ਜਿਹੜੇ ਜਿਹਨਾਂ ਦੇ ਜਿਹਨੂੰ ਪਤਾ ਨਹੀਂ ਹੁੰਦਾ ਵੀ ਕਿਸੇ ਵੀ ਚੀਜ਼ ਬਾਰੇ, ਉਹ ਨਾਲ ਹੈ। ਇੱਕ ਹੁੰਦੇ ਆ ਕਿ ਜਿਹੜੇ ਸਮਝ ਲੈਂਦੇ ਗਾਉਣ ਵਾਲੇ ਅਤੇ ਲੇਖਕ 'ਚ ਫਰਕ ਸਮਝੋ ਪਹਿਲਾਂ, ਫਿਰ ਗਾਉਣ ਵਾਲੇ ਅਤੇ ਕੰਪੋਜ਼ਰ 'ਚ ਫਰਕ ਸਮਝੋ, ਫਿਰ ਤੁਸੀਂ ਇਹਨਾਂ ਦੇ ਪਿੱਛੇ ਬ੍ਰੇਨ ਕੀ ਆ, ਫਿਲੋਸਫੀ ਕੀ ਆ, ਉਹਦਾ ਫਰਕ ਸਮਝੋ। ਪਹਿਲਾਂ ਤੁਹਾਨੂੰ ਇਹ ਚੀਜ਼ ਦਾ ਮੁਲਾਂਕਣ ਹੋਣਾ ਚਾਹੀਦਾ ਕਿ ਜਿਸ ਬੰਦੇ ਨਾਲ ਤੁਸੀਂ ਗੁਫ਼ਤਗੂ ਕਰ ਰਹੇ ਹੋ ਉਹਦੀ ਕਾਬਲੀਅਤ ਕੀ ਹੈ, ਉਹਦਾ ਕੰਮ ਕੀ ਹੈ। ਕਈ ਬੰਦੇ ਸਵਾਲ ਕਰਨਗੇ ਵੀ ਕਿੰਨੀਆਂ ਰੀਲਾਂ ਆ ਗਈਆਂ ਹੁਣ ਤੱਕ, ਵੀ ਜਦੋਂ ਤੁਹਾਨੂੰ ਪੱਤਰਕਾਰਤਾ ਦਾ ਪਹਿਲਾ ਅਸੂਲ ਹੈ ਕਿ ਤੁਹਾਡਾ ਜਿਹੜਾ ਗਿਆਨ ਹੈ ਉਹ ਇੰਨਾ ਹੋਣਾ ਚਾਹੀਦਾ ਕਿ ਕਿਸੇ ਨੂੰ ਵੀ ਕਿਸੇ ਵੀ ਟਾਈਮ ਕੋਈ ਵੀ ਸਵਾਲ ਕਰ ਲਓ। ਪੱਤਰਕਾਰਤਾ ਇਹ ਨਹੀਂ ਵੀ ਜਿਹੜੇ ਦੋ ਸਵਾਲ ਪੁੱਛ ਲਏ ਵੀ ਲੱਚਰਤਾ ਹੋ ਗਈ ਜੀ, ਇਹ ਗੀਤਾਂ ਨੇ ਕਰਤੀ। ਅੱਛਾ, ਜੇ ਲੱਚਰਤਾ ਗੀਤਾਂ ਨੇ ਕਰਤੀ ਆ, ਜੇ ਗੀਤਾਂ ਅਤੇ ਫਿਲਮਾਂ ਦਾ ਇੰਨਾ ਅਸਰ ਹੈ, ਫਿਰ ਸ਼ੋਲੇ ਫਿਲਮ ਕਿੰਨੇ ਸਾਲ ਚੱਲੀ ਸੀ? 5-7 ਸਾਲ ਚੱਲੀ ਲਗਾਤਾਰ, ਮੰਨ ਲਓ, ਹੈ ਨਾ? ਤਾਂ ਡਾਕੂ ਤਾਂ ਪੈਦਾ ਹੋਏ ਨਹੀਂ ਗੱਬਰ ਸਿੰਘ ਤੋਂ ਬਾਅਦ, ਹਾਂ ਫਿਰ ਉਹ ਕਿਉਂ ਨਹੀਂ ਹੋਏ? ਉਹਦਾ ਤਾਂ ਬਹੁਤ ਅਸਰ ਹੋਣਾ ਚਾਹੀਦਾ। ਇੱਦਾਂ ਦਾ ਕੁਛ ਨਹੀਂ, ਗੀਤ ਇੱਕ ਐਂਟਰਟੇਨਮੈਂਟ ਹੈ। ਸੋ ਪਹਿਲਾਂ ਤੁਹਾਡਾ ਇਹ ਗਿਆਨ ਹੋਣਾ ਚਾਹੀਦਾ ਕਿ ਜਿਸ ਬੰਦੇ ਨਾਲ ਮੈਂ ਗੁਫ਼ਤਗੂ ਕਰਨੀ ਹੈ ਉਹ ਕਿੰਨੀ ਕਾਬਲੀਅਤ ਦਾ ਮਾਲਕ ਹੈ। ਜੇ ਨਲਕਾ ਹੋ ਜਾਂ ਗਾਉਣ ਵਾਲਾ, ਮਤਲਬ ਫਿਰ ਉਹਦੇ ਨਾਲ ਉਸ ਤਰ੍ਹਾਂ ਸਵਾਲ ਕਰੋ, ਲੇਖਕ ਹੈ ਤਾਂ ਉੱਦਾਂ ਦੇ ਕਰੋ, ਕੰਪੋਜ਼ਰ ਹੈ ਤਾਂ ਉੱਦਾਂ ਦੇ ਕਰੋ, ਕਿਉਂਕਿ ਕ੍ਰੀਏਟਿਵ ਦਾ ਯੁੱਗ ਹੁੰਦਾ ਹਮੇਸ਼ਾ। ਕ੍ਰੀਏਟਿਵ ਦਾ ਯੁੱਗ ਹੁੰਦਾ, ਮੈਂ ਉਹੀ ਮੈਂ ਨਾ ਇੱਕ ਕੋਈ ਕੁਐਸਚਨ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ। ਹਾਊਸ ਕਿੰਨੇ ਚੱਲਦੇ ਆ? ਬਰਿਸਤਾ ਵੀ ਹੈ, ਕੌਫੀ ਡੇ ਵੀ ਹੈ, ਬੀਨਸ ਵੀ ਹੈ, ਪਤਾ ਨਹੀਂ ਕਿੰਨੇ ਕਿੰਨੇ ਖੁੱਲ੍ਹ ਗਏ, ਸਟਾਰਬਕਸ ਸ਼ੋਸ਼ਾ ਵੀ ਹੈ। ਕੌਫੀ ਮਾੜੀ ਹੋਊਗੀ ਬਟ ਤੁਹਾਨੂੰ ਲੱਗੂਗਾ ਕਮਾਲ ਚੀਜ਼ ਹੈ, ਬਟ ਇੰਡੀਅਨ ਕੌਫੀ ਹਾਊਸ ਦੀ ਕੌਫੀ ਪੀ ਕੇ ਦੇਖਿਓ, ਉਹਦਾ ਉਹੀ ਸਵਾਦ ਹੈ। ਉਸ ਕਰਕੇ ਜਿਹੜੀਆਂ ਚੀਜ਼ਾਂ, ਜਿਹੜੇ ਸ਼ਬਦ ਆ, ਜਿਹੜੀਆਂ ਸਿੰਬਲੀਆਂ ਜਦੋਂ ਅੰਦਰ ਵੜਦੀਆਂ ਫਿਰ ਉਹ ਸਦਾ ਲਈ ਨਾਲ ਹੋ ਤੁਰਦੀਆਂ। ਮੈਂ ਸਿਰਫ ਤੁਹਾਡੇ ਤੋਂ ਨਾ ਇੱਕ ਕੁਐਸਚਨ ਜ਼ਰੂਰ ਪੁੱਛਣਾ ਚਾਹਾਂਗੀ ਕਿ ਮੇਰਾ ਮੇਨ ਕੁਐਸਚਨ ਹੈ, ਜਿਹੜੇ ਅੱਜ ਕੱਲ੍ਹ ਯੂਟਿਊਬ 'ਤੇ ਸਟਾਰ ਬਣ ਰਹੇ ਨੇ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਕੀ ਹੁੰਦਾ ਇਹ ਦੱਸੋ ਮੈਨੂੰ। ਮੇਰੀ ਨਿਗਾਹ 'ਚ ਤਾਂ ਸਟਾਰ ਜਿਹੜੇ ਅਸਮਾਨ 'ਚ ਚਮਕਦੇ ਆ, ਜਿਹੜੇ ਰਾਤ ਨੂੰ ਰਾਹ ਦਿਖਾਉਂਦੇ ਉਹ ਸਟਾਰ ਹੈ। ਸਟਾਰ ਉਹੀ ਹੈ ਜਿਹੜੇ ਰਸਤੇ ਰੁਸ਼ਨਾਉਂਦੇ ਆ, ਜਿਹੜੇ ਕਿਸਮਤਾਂ ਨੂੰ ਚਮਕਾਉਂਦੇ ਆ। ਜਿਸ ਚੰਦ ਦੀ ਕਾਮਨਾ ਕਰਕੇ ਲੱਖਾਂ ਸ਼ੇਰ ਉਹ ਸ਼ਾਇਰੀ ਦੇ ਸ਼ੇਰ ਲਿਖੋਗੇ, ਹਜ਼ਾਰਾਂ ਗਾਣੇ ਬਣ ਗਏ। ਇਸ ਕਰਕੇ ਗਾਉਣ ਵਾਲੇ ਸਟਾਰ ਨਹੀਂ ਹੋ ਸਕਦੇ, ਗਾਉਣ ਵਾਲੇ ਮਨੋਰੰਜਨ ਕਰਨ ਦਾ ਇੱਕ ਸਾਧਨ ਹੈ। ਤਮਾਸ਼ਬੀਨ ਤਮਾਸ਼ਾ ਕਰਦੇ ਹਾਂ, ਤਮਾਸ਼ਾ ਕਰਕੇ ਰੋਜ਼ੀ ਰੋਟੀ ਕਮਾਉਂਦੇ ਹਾਂ ਅਤੇ 100 ਲੋਕਾਂ ਤੋਂ ਤਾੜੀ ਲੈ ਕੇ ਜਾਂਦੇ ਹਾਂ। ਜੇ 100 ਚੋਂ 90 ਤਾੜੀ ਮਾਰਦੇ ਹਾਂ ਤਾਂ ਕਾਮਯਾਬ ਹੈ, ਜੇ 50 ਕਹਿੰਦੇ ਵੀ ਗੱਲ ਨਹੀਂ ਬਣੀ, ਇਹਦਾ ਮਤਲਬ ਤੁਹਾਨੂੰ ਪੇਸ਼ਾ ਛੱਡ ਜਾਣਾ ਚਾਹੀਦਾ।
ਇਸ ਕਰਕੇ ਇੱਕ ਤਾੜੀ ਦੀ ਦਾਦ ਲਈ ਪਾ ਘਰੋਂ ਨਿਕਲਦਾ ਬੰਦਾ, ਗਾਹ ਤਾਂ ਖੇਤਾਂ 'ਚ ਵੀ ਲਊਗਾ। ਅਤੇ ਤੁਹਾਡਾ ਨਾਂ ਦਾ ਬੱਬੂ ਮਾਨ ਸਟੋਰ ਖੁੱਲਿਆ, ਦੇਖੋ ਬੱਬੂ ਮਾਨ ਸਟੋਰ ਖੁੱਲਿਆ ਹੈ ਜਿਹਦੇ ਲਈ ਕਿ ਫੋਰ ਫੈਨਸ ਐਂਡ ਲਵਡ ਵਨਸ, ਹੈ ਨਾ, ਅਤੇ ਉਹਦੇ ਲਈ ਤੁਹਾਡਾ ਕੀ ਸੀਗਾ? ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਬਹੁਤ ਮਹਿੰਗਾ ਹੋ ਗਿਆ ਹਿੰਦੁਸਤਾਨ 'ਚ। ਦਰਅਸਲ ਕੱਪੜਾ ਸਸਤਾ ਹੈ, ਉਹਨੂੰ ਬਣਾ ਕੇ ਪੈਂਟ ਬਣਾਉਣ 'ਚ ਉਹ 10,000 ਤੋਂ 50,000 ਰੁਪਇਆ ਲੈਂਦਾ। ਤੋਂ ਮੇਰੇ ਦਿਮਾਗ 'ਚ ਖਲਲ ਪੈ ਜੀ ਵੀ ਆਪਾਂ ਇਹ ਜਿਹੜਾ ਇਹ ਜਿਹੜੀ ਇਹ ਇਹ ਇੰਨਾ ਕਿਉਂ ਇੰਨਾ ਇੰਨਾ ਜ਼ਿਆਦਾ ਕਿਉਂ ਮਹਿੰਗਾਈ ਹੋ ਗਈ, ਹੈ ਨਾ। ਤੋਂ ਜੇ ਜੀਨ ਜਿਹੜੀ ਉਹਦੀ ਕੋਸਟ ਹੋ ਜਾਵੇ, ਕੁਛ ਪ੍ਰੋਫਿਟ ਹੋਵੇ ਜਿਹਦੇ ਨਾਲ ਕੰਪਨੀ ਰੋਲਨ ਹੋ ਜਾਵੇ, ਕੁਛ ਉਹਦੇ 'ਚੋਂ ਸੰਸਥਾ ਨੂੰ ਜਾਵੇ ਜਿਹਦੇ 'ਚ ਗਰੀਬ ਬੱਚਿਆਂ ਦੀ ਪੜ੍ਹਾਈ ਹੋਵੇ, ਸੋ ਆਪਾਂ ਨੂੰ ਇਹ ਕਰਨਾ ਚਾਹੀਦਾ। ਕਿਉਂਕਿ ਜੇ ਆਪਾਂ ਬਹੁਤ ਲੋਕਾਂ ਦੀ ਮਦਦ ਕਰਨੀ ਹੈ ਤਾਂ ਆਪਾਂ ਨੂੰ ਬਹੁਤ ਤਰ੍ਹਾਂ ਦਾ ਕੰਮ ਕਰਨਾ ਪਊਗਾ। ਇਕੱਲਾ ਗਾ ਕੇ ਦੇਖੋ ਗਾਉਣ ਦੇ ਕਿੰਨੇ ਨੁਕਸਾਨ ਆ। ਮੰਨ ਲਓ ਤੁਹਾਡਾ ਚੈਨਲ ਹੈ, 1 ਰੁਪਈਆ ਸਾਨੂੰ ਰੋਇਲਟੀ ਨਹੀਂ ਦਿੰਦੇ ਤੁਸੀਂ, ਸਾਹਮਣੇ FM ਦੇ ਗਏ 1 ਰੁਪਇਆ ਰੋਇਲਟੀ ਉਹ ਨਹੀਂ ਦਿੰਦੇ, ਪੈਸੇ ਕਿੱਥੋਂ ਆਉਣੇ ਆ ਲੋਕਾਂ ਦੇ ਵਿਆਹਾਂ 'ਚੋਂ? ਵਿਆਹ ਐਤਕੀ ਤਾਂ ਘੱਟ ਹੋਣੇ ਆ ਕਿਉਂਕਿ GST ਠੋਕਤੀ ਸੈਂਟਰ ਸਰਕਾਰ ਨੇ, ਹੈ। ਜੇ ਇੱਕ ਜ਼ਿਮੀਂਦਾਰ 20 ਲੱਖ ਵਿਆਹ 'ਤੇ ਲਾਊਗਾ ਤਾਂ 5-7 ਲੱਖ ਹੋਰ ਚਾਹੀਦਾ, 28% 'ਚ ਗੌਰਮੈਂਟ ਹਿੱਸੇਦਾਰ ਹੋਗੀ ਹਰ ਪੇਸ਼ੇ 'ਚ। ਤੋ ਇਸ ਕਰਕੇ ਬਹੁਤ ਗਾਉਣ ਵਾਲੇ ਇਸ ਵਾਰੀ ਮੈਨੂੰ ਲੱਗਦਾ ਤੁਹਾਡੇ ਇੱਥੇ ਅਪਲਾਈ ਕਰਨਗੇ ਵੀ ਅਸੀਂ ਇੰਟਰਵਿਊ ਲੈ ਲਿਆ ਕਰਾਂਗੇ ਵੀ ਸਾਨੂੰ ਤੁਸੀਂ ਤਨਖਾਹ ਦੇ ਦਿਓ। ਤੋ ਇਸ ਕਰਕੇ ਸਿਸਟਮ ਸਾਰਾ ਹਿੱਲਿਆ ਹੈ। ਹਾਂਜੀ, ਅਤੇ ਸਾਡੀ ਗਲਤੀ ਹੈ ਮਤਲਬ ਸਾਰੀ 100%, ਤੁਸੀਂ ਰਾਇਲਟੀ ਦੇਣੀ ਚਾਹੀਦੀ ਤੁਹਾਨੂੰ, ਦਿਓ ਸਾਨੂੰ। ਤੁਸੀਂ ਦੁਨੀਆਂ 'ਚ ਕਿਹੜੀ ਚੀਜ਼ ਹੈ ਐਸੀ ਜਿਹੜੀ ਫ੍ਰੀ ਮਿਲਦੀ ਹੈ? ਨਹੀਂ ਦਿੰਦਾ। ਸਾਡੀ ਦੇਖੋ ਕਿਸਮਤ ਕੀ ਹੈ, ਅਸੀਂ ਫਿਰ ਵੀ ਦੰਦ ਕੱਢਦੇ, ਐਡੇ ਬੇਸ਼ਰਮ ਹੈ ਕਿ ਸਾਨੂੰ ਕੋਈ ਪੈਸਾ ਨਹੀਂ ਮਿਲ ਰਿਹਾ, ਬਟ ਸਟਿਲ ਵੀ ਆਰ ਹੈਪੀ। ਅਤੇ ਆਰਟਿਸਟ ਆਰਟਿਸਟ ਦੇਖੋ ਸਟਾਰ ਕੀ ਹੁੰਦਾ? ਕੁਛ ਨਹੀਂ ਸਟਾਰ। ਦੇਖੋ ਮੈਂ ਇੱਕ ਵਾਰੀ ਅੱਗੇ ਵੀ ਕਿਹਾ ਸੀ, ਸ਼ਾਇਦ ਜੇ ਮੈਂ ਰਿਪੀਟ ਕਰ ਦਿੰਦਾ, ਸ਼ਾਇਦ ਤੁਹਾਨੂੰ ਨਹੀਂ ਦੱਸਿਆ, ਸਟਾਰ ਹੁੰਦਾ ਜਿਨ੍ਹਾਂ ਬਾਰੇ ਕਾਮਨਾ ਕਰੀ ਜਾਂਦੀ ਹੈ ਕਿ ਉਹ ਕਿੱਦਾਂ ਰਹਿੰਦਾ ਹੋਊਗਾ। ਮੰਨ ਲਓ ਦਲੀਪ ਕੁਮਾਰ ਸਾਹਿਬ ਹੈ, ਉਹ ਕਿੱਦਾਂ ਰਹਿੰਦੇ ਸੀ, ਕਿੱਦਾਂ ਉਹਨਾਂ ਨੇ ਮੁਗਲੇ ਆਜ਼ਮ ਕੀਤੀ, ਮੀਨਾ ਕੁਮਾਰੀ ਕਿੱਦਾਂ ਰਹਿੰਦੀ ਸੀ, ਕਿੱਦਾਂ ਦਾ ਘਰ ਸੀ ਉਹਦਾ, ਕਿੱਦਾਂ ਦਾ ਟੇਸਟ ਸੀ, ਕੀ ਖਾਂਦਾ ਸੀ ਰਜੇਸ਼ ਖੰਨਾ ਜਾਂ ਰਾਜ ਕਪੂਰ ਸਾਹਿਬ, ਉਹ ਸਟਾਰ ਸੀ ਕਿਉਂਕਿ ਉਹ ਪਬਲਿਕਲੀ ਵਿਚਰਦੇ ਘੱਟ ਸੀ, ਉਹ ਫਿਲਮਾਂ ਦੇ ਆਉਂਦੇ ਸੀ, ਸਕਰੀਨ 'ਤੇ ਦੇਖਦੇ ਸੀ। ਜੀ ਤਾਂ ਗਾਉਣ ਵਾਲਾ ਤਾਂ ਇੱਥੇ ਤੁਹਾਡੇ ਕੋਲ ਸਟਾਰ ਕਹਿੰਦਾ ਜੀ, ਲੋਕਾਂ ਨੇ ਮੈਨੂੰ ਸਟਾਰ ਬਣਾਇਆ, ਅਗਲੇ ਦਿਨ ਚੌਥੇ ਦਿਨ ਸ਼ਰਾਬੀ ਘੇਰੀ ਖੜੇ ਹੁੰਦੇ ਵੀ ਉਹ ਤੂੰ ਗੀਤ ਨਹੀਂ ਗਾਇਆ ਜਿਹੜਾ ਤੈਨੂੰ ਪਹਿਲਾਂ ਕਿਹਾ ਸੀ, ਉਹਦੇ ਕੱਪੜੇ ਖਿੱਚੀ ਜਾਂਦੇ, ਉੱਥੇ 10 ਬਾਉਂਸਰ ਉਹਨੂੰ ਬਚਾ ਕੇ ਲਿਜਾਂਦੇ, ਕਾਹਦਾ ਸਟਾਰ ਹੈ? ਸਟਾਰ ਤਾਂ ਹੋ ਸਕਦਾ ਜੇ ਤੁਸੀਂ ਕਿਤੇ ਜਾ ਰਹੇ ਹੋ ਅਤੇ 200 ਬੰਦਾ ਤੁਹਾਡੀ ਰਿਸਪੈਕਟ 'ਚ ਖੜਾ ਹੋ ਗਿਆ ਅਤੇ ਤੁਹਾਨੂੰ ਉੱਠ ਕੇ ਜੱਫੀ ਪਾ ਕੇ ਮਿਲਿਆ ਅਤੇ ਤੁਹਾਨੂੰ ਰਾਹ ਬਣਾ ਕੇ ਕੱਢ ਰਿਹਾ, ਫਿਰ ਤਾਂ ਤੁਸੀਂ ਸਟਾਰ ਹੋ। ਉਹ ਤਾਂ ਤੁਸੀਂ ਹੋ ਨਾ? ਨਹੀਂ ਨਹੀਂ, ਆਮ ਨੋਟ ਸਟਾਰ, ਮੈਂ ਜ਼ਿਮੀਂਦਾਰ ਹੈ। ਸਟਾਰ ਇੱਕ ਸਮ ਮੈਂ ਮੈਨੂੰ ਮੈਂ ਜਿੱਦਾਂ ਮੱਧ ਵਰਗੀ ਪਰਿਵਾਰ ਹੁੰਦੇ, ਤੋ ਆਹ ਮੇਰਾ ਸਾਹਮਣੇ ਪਿੰਡ ਇੱਥੋਂ ਨੇੜੇ ਆ ਨਾ, ਸੋ ਮੈਨੂੰ ਨਹੀਂ ਲੱਗਿਆ ਕਦੇ, ਮੈਂ ਗਾਉਣਾ ਮੇਰਾ ਸ਼ੌਕ ਹੈ ਬਸ, ਸਟਾਰ ਸਟੂਰ ਵਾਲਾ ਕੋਈ ਕੀੜਾ ਨਹੀਂ ਮੇਰੇ। ਮੈਂ ਨਾ ਹੁਣ ਤੁਹਾਨੂੰ ਦੌੜ ਦੀ ਗੱਲ ਪੁੱਛਾਂਗੀ, ਜਦੋਂ ਤੁਹਾਡਾ ਦੌੜ ਸੀਗਾ, ਹੁਣੇ ਵੀ ਹੈਗਾ, ਪਹਿਲਾਂ ਜਿਹੜਾ ਦੌੜ ਸੀਗਾ ਨਾ ਕੈਸਟ ਅਤੇ ਸੀਡੀਆਂ ਦਾ ਸੀਗਾ, ਹੁਣ ਹੈਗਾ ਯੂਟਿਊਬ ਦਾ, ਤੁਹਾਨੂੰ ਕਿਹੜਾ ਦੌਰ ਪਸੰਦ ਸੀਗਾ? FM ਤਾਂ ਫ੍ਰੀ ਗਾਣੇ ਚੱਲ, ਦੱਸੀ ਤਾਂ ਹੋਟਲ 'ਚ ਚਲੇ ਜਾਓ ਉੱਥੇ ਫ੍ਰੀ ਚੱਲਦੇ ਹੈ, ਰੋਇਲਟੀ ਦਾ ਸਿਸਟਮ ਹੀ ਹੈ ਨਹੀਂ, IPRS ਤੋਂ ਕੋਈ ਪੈਸਾ ਨਹੀਂ ਆਉਂਦਾ, PRS ਤੋਂ ਕੋਈ ਪੈਸਾ ਨਹੀਂ ਆਉਂਦਾ, ਉੱਥੇ ਲੋਬੀਜ਼ ਬਣ ਗਈਆਂ ਉਹ ਖਾ ਜਾਂਦੇ ਆ, ਹੁਣ ਕੀ ਕਰੇ ਬੰਦਾ? ਦੱਸੋ ਹੁਣ ਗਾਉਣਾ ਵਾਲਾ ਯੂਟਿਊਬ 'ਤੇ ਗਾਊਗਾ ਵਿਚਾਰਾ, ਕੀ ਕਹੂਗਾ? ਅੱਜ ਨਾ ਜਿਹੜੇ ਸਾਡਾ ਚੈਨਲ ਜਾਏਗਾ ਨਾ, ਉਹਨਾਂ ਨੇ ਕਹਿਣਾ ਹੋਸਟ ਦੀ ਬਹੁਤ ਬੇਇੱਜ਼ਤੀ ਹੋਈ ਹੈ ਬੱਬੂ ਮਾਨ ਨੇ। ਨਹੀਂ ਬੱਚੇ, ਬੇਇੱਜ਼ਤੀ ਨਹੀਂ ਹੁੰਦੀ, ਦੇਖੋ ਕਰਮ 'ਚ ਕਦੇ ਬੇਇੱਜ਼ਤੀ ਨਹੀਂ ਹੁੰਦੀ, ਸਵਾਲ ਜਵਾਬ 'ਚ ਕਦੇ ਬੇਇੱਜ਼ਤੀ ਨਹੀਂ ਹੁੰਦੀ, ਇਹ ਈਗੋ ਹੁੰਦੀ ਹੈ। ਮੰਨ ਲਓ ਤੁਹਾਡੇ ਕੋਲ ਕਿਸੇ ਸਵਾਲ ਦਾ ਮੈਂ ਤੁਹਾਨੂੰ ਜਵਾਬ ਦਿੱਤਾ, ਉਹਦਾ ਕੋਈ ਤੋੜ ਨਹੀਂ, ਇਹ ਤਾਂ ਤੁਹਾਨੂੰ ਐਕਸੈਪਟ ਕਰਨਾ ਪਊਗਾ ਕਿ ਹਾਂ ਵਾਕਈ ਗੱਲ ਤਾਂ ਸਹੀ ਹੈ, ਕੀ ਮੈਂ ਤੁਹਾਨੂੰ ਜਿਹੜੇ ਜਵਾਬ ਦੇ ਰਿਹਾ ਉਹ ਸਹੀ ਹੈ ਨਾ? ਹਾਂਜੀ ਬਿਲਕੁਲ, ਬਸ ਉਹੀ ਚੀਜ਼ ਹੈ, ਇਹਦੇ 'ਚ ਕੁਛ ਨਹੀਂ ਹੁੰਦਾ, ਇੱਦਾਂ ਕੋਈ ਨਹੀਂ ਕਹਿੰਦਾ TV ਤੁਹਾਨੂੰ, ਕੋਈ ਨਹੀਂ ਕਹਿੰਦਾ, ਸਭ ਪਿਆਰ ਕਰਦੇ ਆ ਤੁਹਾਨੂੰ, ਚੰਗਾ ਸਮਝਦੇ ਆ, ਪਰ ਜੇ ਤੁਸੀਂ ਸੱਚੀਆਂ ਖਬਰਾਂ ਲਾਓਗੇ, ਜੇ ਪੈਸੇ ਦੇ ਕੇ ਲਾਓਗੇ ਫਿਰ ਗਲਤ ਹੋ ਜੂ ਕੰਮ। ਵੀ ਮੈਂ ਸੱਚ ਬੋਲਦੀ ਹਾਂ, ਮੈਂ ਤੁਹਾਨੂੰ ਦੱਸਦਾ ਹੈ, ਗੁੱਡ ਗੁੱਡ ਹੈ। ਅਤੇ ਇਸ ਦੇ ਨਾਲ ਹੀ ਜੇ ਮੈਂ ਤੁਹਾਨੂੰ ਇੱਕ ਗਾਣਾ ਕਵਾਂ, ਕਹਾਂਗੇ ਗਾਉਣ ਵਾਲਾ, ਮੈਨੂੰ ਬੜਾ ਪ੍ਰੋਬਲਮ ਆ, ਉੱਥੇ ਵੀ ਮੈਂ ਨਾ ਕਰਕੇ ਆਇਆ, ਮੇਰੇ ਲਈ ਇੱਕ ਛੋਟੀ ਜਿਹੀ ਫੈਨ। ਇੱਕ ਕੰਮ ਕਰੋ, ਡਾਊਨਲੋਡ ਕਰੋ, ਨਾਲੇ ਤਾਂ iTunes ਤੋਂ ਇੱਕ ਗਾਣਾ ਹੋਰ ਡਾਊਨਲੋਡ ਹੋਊਗਾ ਅਤੇ ਸਾਨੂੰ ਉਹ ਕੰਪਨੀ ਨੂੰ ਪੈਸੇ ਮਿਲਣਗੇ ਅਤੇ ਤੁਸੀਂ ਉਹ ਲਾਓ। ਤੁਹਾਨੂੰ ਕਿਹੜਾ ਚੰਗਾ ਲੱਗਦਾ ਸਭ ਤੋਂ ਗਾਣਾ? ਮੈਨੂੰ ਮਿੱਤਰਾਂ ਦੀ ਛੱਤਰੀ, ਗਾ ਫਿਰ ਕੁੜੇ ਗਾ, ਚੱਕ ਚੱਕ ਦੇ, ਰੱਬ ਨਾ ਕਰੇ ਜੋ ਮੈਂ ਤੁਹਾਡੇ ਗਾਣੇ ਸੁਣੇ ਆ। ਨਹੀਂ ਨਹੀਂ, ਸੁਣਦੇ ਚੰਗੇ ਗਾਣੇ ਸਭ ਸੁਣਦੇ ਆ, ਜਿਹੜੇ ਰੂਹ ਨੂੰ ਸਕੂਨ। ਦੇਖੋ ਗਾਣਾ ਨਾ ਲੈ ਹੈ ਨਾ ਤਾਲ ਹੈ, ਗਾਣਾ ਉਹ ਹੈ ਜਿਹੜਾ ਰੂਹ 'ਚ ਉਤਰ ਜੇ, ਜਿਹੜਾ ਤੁਹਾਨੂੰ ਸਕੂਨ ਦਿੰਦਾ ਮਾਨਸ। ਉਦਾਸੀ 'ਚ ਗਜ਼ਲ ਸਕੂਨ ਦਿੰਦੀ ਹੈ, ਖੁਸ਼ੀ 'ਚ ਨੱਚਣ ਵਾਲੀ ਚੀਜ਼ ਬੀਟ ਸਕੂਨ ਦਿੰਦੀ ਆ। ਜਿਸ ਤਰ੍ਹਾਂ ਦੇ ਸ਼ਬਦ ਦੀ ਤੁਸੀਂ ਕਾਮਨਾ ਕਰਦੇ ਹੋ, ਜਦੋਂ ਤੁਹਾਨੂੰ ਸਕੂਨ ਦਿੰਦਾ ਫਿਰ ਉਹ ਬਾਕੀ ਤੁਹਾਡੀ ਪਸੰਦ ਦਾ ਹੋ ਨਿਬੜਦਾ। ਤੁਸੀਂ ਨਹੀਂ ਗਾਓਗੇ ਸਾਡੇ ਲਈ ਗਾਣਾ? ਉਹ ਤਾਂ ਮੈਂ ਇਸ ਮਾਮਲੇ 'ਚ ਢੀਠ ਹੈ। ਸਹੀ, ਚਲੋ ਕੋਈ ਨਾ, ਥੈਂਕ ਯੂ ਸੋ ਮਚ ਬੱਬੂ ਮਾਨ ਸਾਹਿਬ ਜੀ। ਤੁਹਾਡਾ ਚੈਨਲ ਬਹੁਤ ਤਰੱਕੀਆਂ ਕਰੇ, ਤੁਸੀਂ ਕਰਦੀ ਹੈ ਦੁਆ, ਤੁਸੀਂ ਕਰ ਦਿਓ ਇੱਕ ਵਾਰੀ ਬਸ। ਦੇਖੋ ਇਹ ਡਿਪੈਂਡ ਕਰਦਾ ਹੁਣ ਤੁਹਾਡਾ ਚੈਨਲ ਕਿੱਥੇ ਚੱਲਦਾ, ਜ਼ਿਆਦਾ ਬਾਹਰ ਚੱਲਦਾ? ਹਾਂਜੀ, ਅਮਰੀਕਾ ਤੇ ਕੈਨੇਡਾ। ਇੱਥੇ ਮਤਲਬ ਇੰਡੀਆ 'ਚ ਵੀ ਚੱਲਦਾ ਕੇਬਲ 'ਤੇ? ਨਹੀਂ ਨਹੀਂ, ਸਿਰਫ ਇੱਕ ਦੁਆ ਕਰੋ ਦੋਏ ਸਾਰੇ ਜਣੇ ਇਕੱਠੇ ਹੋ ਕੇ ਵੀ ਜਿਹੜੀਆਂ ਫੀਸਾਂ ਸੈਟਲਾਈਟ ਦੀਆਂ ਘੱਟ ਜਾਣ, ਤਾਂ ਕਿ ਹਰ ਚੈਨਲ 'ਤੇ